समय विच भी जिहड़ा आउणा असीं हमेशा पहरा दिता है, इमानदारी नाल पहरा दिता है। तो ये जिहड़ियां जिन्नियां भी बीबियां बैठियां ने, यह इस्त्री अकाली दल दियां पिछले लंबे समयां तों कई सालां तों मेन अहुदेदारां दे विच आउंदियां ने। और खास करके जेकर मैं जिक्र करां, बहुत वड्डे परिवारां चों, टकसाली परिवारां चों आउंदियां ने। सरदार सुरजीत सिंह जी बरनाला एक्स मिनिस्टर पंजाब रहे ने, उन्हां दे नूं बीबी हरप्रीत कौर जी बरनाला बैठे ने। साडे साबका एम एल ए बीबी हरप्रीत कौर जी मुखमैलपुर बैठे ने। बीबी सुरिंदर कौर जी दयाल साढ़े बहुत पुराने सीनियर आगू भी ने, तो जिला लुधियाणा के बड़े लंबे समय तो एक एडे वे जिले के ये प्रधान भी रहे ने। बीबी कुलदीप कौर कंग जी ने अपने जिला मोहाली तो प्रधान ने। बीबी सतवंत कौर जौल जड़े एक समय च सकत्र जनरल के तौर पर भी इसत्री अकाली दल काम किया, तो अचक मोहा चंडीगढ़ के भी वह इसत्री अकाली दल के प्रधान ने। बीबी मनदीप कौर जी, बीबी शरणजीत कौर जिंदड़ साढ़े गुरदासपुर जिले तो प्रधान ने। तो सारिया बीबिया, मैं शायद आप टाइम बहुता ना लाइए, सारिया अहम मेन जड़िया साड़िया बीबिया ने पिछले लंबे समय तो इसत्री अकाली दल च काम कर रही ने। तो अज की जी मीटिंग है वो असी इस करके इकट्ठे हुए हैं, ये कोई साड़ी पार्टी के खिलाफ नहीं है, श्रोमणी अकाली दल के खिलाफ कोई मीटिंग नहीं है। साढ़े सारे के दिलों के श्रोमणी अकाली दल की मजबूती वास्ते दर्द भी है और असी काम भी करते रहे हैं, तो काम करते भी रहेंगे। तो एक थोड़े जिमें कई बार गिले शिकवे होंगे ने, वह गिले शिकवे जरूर असी अज आपस बैठ के भी किए ने। तो वह सारी मीटिंग का जोड़ा क्रक्स निकलिया वो ये है कि आप जी अपनी गलबात है साढ़े पार्टी के प्रधान सरदार सुखबीर सिंह जी बादल नूं, उन्हां नूं असीं लिखती रूप दे विच जो साढ़े मन दे विच बलबले ने, जो पिछले दिन ही जोश इसत्री अकाली दल दे विच वापरिया है, उहदे संबंध च असीं अपने बलबले जरूर उन्हां नूं दसना चाहुंदे सी। क्योंकि वैसे तो इस चीज़ की नौबत आनी नहीं सी, जेकर प्रधान साहब शायद कोई किते ना किते कोई चुक होई है उन्हां तों भी, कि सारियां बीबियां कदे भी उन्हां दे हुक्मां दी अदुली नहीं कीती, हमेशा उन्होंने हुक्मों से फुल ही चढ़ाए ने। आने वाले समय के भी फुल चढ़ाने ने। एक बड़ा फैसला इसत्री अकाली दल वास्ते उन्होंने करना सी, तां साडा जिहड़ा शिकवा यह है कि असी पिछले लंबे समय तो और बड़ी इमानदारी दे नाल असी काम करते रहे हैं, कि सानू थोड़ा जा पुछ जे पुछ के कर लेंदे तां मेरे ख्याल च कोई बीबी है उन्होंने हुक्मों तो बाहर नहीं। तो सानू दुख है कि साढ़े ते एक किस्म का यह फैसला जिहड़ा थोपिया गया है। साढ़े पुरानिया बीबिया जो किसी बीबी नूं इसत्री अकाली दल का प्रधान बनाया जाता, तो मेरे ख्याल पिछले समय के दौरान भी प्रधान साढ़े बदलते रहे ने। बीबी गुलशन सी, फिर बीबी जगीर कौर आए, उन्होंने तो पहला बहुत बड़े बड़े स्टेचर दियां औरतां, मास्टर तारा सिंह की बेटी बीबी रजिंदर कौर जिन्होंने बहुत बड़े संघर्ष भी लड़े, ओह जे रुतबे वाली बीबिया इसत्री अकाली दल के प्रधान के तौर पर रही। सरदार सुरजीत सिंह जी बरनाला दे धर्म पत्नी बीबी सुरजीत कौर जी बरनाला लंबा समा हो इसत्री अकाली दल के प्रधान के तौर पर रहा। बीबी परमजीत कौर गुलशन दो बार एम पी रहे ने, उन्होंने बहुत वधिया काम किया। बीबी जगीर कौर जी पिछले दिन ही वो पार्टी के अपने मसले ने, असी उस विच नहीं पवांगे। तो हुण सानू दुख इस गल का होया है कि बहुत सारिया सीनियर बीबिया ने, बिचे एम एल ए साबका एम एल ए भी रही ने, बिचे चेयरपर्सन भी ने, बिचे जिला प्रधान के तौर पर भी काम बीबिया ने सेवावान दीतिया ने, उन्हां सारिया नूं बिना पुछया या बिना उन्हां चों बीबिया चो लैण की बजाए एक बार तो लिया के बीबी जिहड़ी के पिछले समयां दे दौरान खास करके सरदार प्रकाश सिंह जी बादल जिहड़े जिन्हां वास्ते असी जिन्हां के खिलाफ असी एक लफ्ज़ भी नहीं सुन सकते, कोई भी नहीं सुन सकता साडी पार्टी का, उन्हां नूं बाबर की तस्वीर दे के वह बोलते रहे ने। बादल साहब नहीं, वह बाबर साहब कहिंदे सी, ते बाबर बेईमान करके गल करते सी। ते अज वह बीबी नूं साडे ते धक्के नाल थोपिया गया। ते असी अज ये एक फैसला असी जिहड़ा चिट्ठी है मैं तुहानूं सारे नूं पढ़ के भी सुनाऊंगी जिहड़ी असी प्रधान साहब नूं लिख रहे हैं, ते उहदे च साडी रिजेंटमेंट है। असी एक अजिही बीबी जिहदा श्रोमणी अकाली दल दे नाल कोई नेड़े तेड़े का भी संबंध नहीं है, जिहड़ी पिछले समयां दे दौरान साडी श्रोमणी अकाली दल नूं जिहड़े पाणी पी पी के कोसदे रहे ने, जिन्हां दा श्रोमणी अकाली दल इक बहुत वड्डी बहुत पुरानी पार्टी है, जिहदी इक बहुत विचारधारा है, वह विचारधारा दे नेड़े तेड़े भी वह बीबी नहीं। तो आने वाले समय दे विच किस तरीके नाल नवीआं बीबियां नूं विचारधारक तौर पर पार्टी नाल जोड़नगे संघर्ष करनगे वह मैनूं समझ नहीं लगती कि फैसला किवें होया। इह प्रधान साहब सानू जे बुलाणगे तां असीं उहनां नाल अपने गिले शिकवे वह भी करांगे। तो मैं हुण तुहानूं जो प्रधान साहब नूं इस सारी मीटिंग के दौरान बीबियां दे बलबले सी जिहड़े
ਤੇ ਇੱਕ ਗੱਲ ਹੋਰ ਵੀ ਦੱਸਦਾ ਕਿ ਬੀਬੀਆਂ ਸਾਡੀਆਂ ਕਾਫੀ ਵੱਡੀ ਗਿਣਤੀ 'ਚ ਸੀਨੀਅਰ ਬੀਬੀਆਂ ਆਈਆਂ ਨੇ ਬਹੁਤ ਸਾਰੀਆਂ ਬੀਬੀਆਂ ਕਿਉਂਕਿ ਹੜ੍ਹ ਦੇ ਹਾਲਾਤ ਨੇ ਆਉਂਦੀਆਂ ਆਉਂਦੀਆਂ ਵਾਪਸ ਵੀ ਹੋਈਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੇ ਕੋਲ ਜਾ ਕੇ ਵੀ ਇਹ ਉਹਨਾਂ ਦੇ ਫੋਨ ਆਏ ਨੇ ਸਾਨੂੰ ਕੁਝ ਬੀਬੀਆਂ ਸਾਡੀਆਂ 5-6 ਬੀਬੀਆਂ ਨੇ ਜਿਹੜੀਆਂ ਸੀਨੀਅਰ ਬੀਬੀਆਂ ਨੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਵੀ ਹੋਰ ਉਹ ਅੱਜ ਕੱਲ੍ਹ ਕੋਈ ਕੈਨੇਡਾ ਕੋਈ ਅਮਰੀਕਾ ਉਹਨਾਂ ਦੇ ਸਾਨੂੰ ਫੋਨ ਆਏ ਨੇ ਤੇ ਕੁਝ ਬੀਬੀਆਂ 2-3 ਬੀਬੀਆਂ ਦੀ ਸਾਡੀ ਸਿਹਤ ਦੇ ਪੱਖ ਤੋਂ ਬੀਬੀ ਹੁਸ਼ਿਆਰਪੁਰ ਤੋਂ ਸਾਡੀ ਸੁਖਦੇਵ ਕੌਰ ਸੱਲਾ ਨੇ ਨਵਾਂ ਸ਼ਹਿਰ ਤੋਂ ਬੀਬੀ ਸਤਿੰਦਰ ਕੌਰ ਬੀਸਲਾ ਜੀ ਨੇ ਸਾਡੇ ਬਹੁਤ ਹੀ ਪੁਰਾਣੇ ਇੱਕ ਕਿਸਮ ਦੇ ਇਸਤਰੀ ਅਕਾਲੀ ਦਲ ਦੇ ਬਾਬਾ ਬੋੜ ਬੀਬੀ ਗੁਰਦਿਆਲ ਕੌਰ ਜੀ ਮੱਲਣ ਉਹ ਵੀ ਉਹਨਾਂ ਨੇ ਅੱਖਾਂ ਦਾ ਆਪਰੇਸ਼ਨ ਕੀਤਾ ਹੈ ਤੇ ਇੱਕ ਸਾਡੀ ਤਰਨ ਤਾਰਨ ਤੋਂ ਬੀਬੀ ਹੈਗੇ ਨੇ ਰੁਪਿੰਦਰ ਕੌਰ ਬ੍ਰਹਮਪੁਰਾ ਉਹਨਾਂ ਦੀ ਵੀ ਲੱਤ 'ਚ ਕੋਈ ਪ੍ਰੋਬਲਮ ਆਈ ਹੋਈ ਹੈ ਸੋ ਕਈ ਬੀਬੀਆਂ ਨੇ ਸਾਨੂੰ ਫੋਨ 'ਤੇ ਕਿਹਾ ਤੇ ਬੀਬੀ ਹਰਜਿੰਦਰ ਕੌਰ ਉਹਨੀ ਵੀ ਬਾਹਰ ਗਏ ਹੋਏ ਨੇ ਚੰਡੀਗੜ੍ਹ ਤੋਂ ਤੇ ਅਸੀਂ ਉਹ ਨੰਬਰ ਵੀ ਤੁਹਾਨੂੰ ਦਵਾਂਗੇ ਜੇਕਰ ਕਿਸੇ ਨੂੰ ਕੋਈ ਸ਼ੱਕ ਹੋਵੇ ਉਹ ਕੰਟੈਕਟ ਕਰਕੇ ਉਹਨਾਂ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਆ ਸੋ ਬਹੁਤ ਸਾਰੀਆਂ ਬੀਬੀਆਂ ਦੇ ਮਨਾਂ 'ਚ ਰਿਜੈਂਟਮੈਂਟ ਹੈ ਤੇ ਹੁਣ ਅਸੀਂ ਤਾਂ ਸਿਰਫ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਹੈ ਉਹ ਮੈਂ ਤੁਹਾਨੂੰ ਜ਼ਰੂਰ ਪੜ੍ਹ ਕੇ ਸੁਣਾਵਾਂਗੀ ਕਿ ਅਸੀਂ ਕਿਹੜੀਆਂ ਬੇਨਤੀਆਂ ਅੱਜ ਇਸ ਮੀਟਿੰਗ ਦੇ ਵਿੱਚ ਬੀਬੀਆਂ ਨੇ ਵਿਚਾਰ ਕਰਕੇ ਇੱਕ ਤਿਆਰ ਕੀਤਾ ਹੈ ਤੇ ਅਸੀਂ ਜ਼ਰੂਰ ਚਾਹਾਂਗੇ ਕਿ ਪ੍ਰਧਾਨ ਸਾਹਿਬ ਇਹਨਾਂ ਸਾਡੀਆਂ ਗੱਲਾਂ 'ਤੇ ਧਿਆਨ ਵੀ ਦੇਣ ਅਤੇ ਸਾਨੂੰ ਮਾਣ ਸਤਿਕਾਰ ਪਿਆਰ ਜਿਹੜਾ ਸਾਨੂੰ ਪਿਛਲੇ ਸਮਿਆਂ ਦੇ ਦੌਰਾਨ ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਸਾਨੂੰ ਮਣਾ ਮੂੰਹ ਹੀ ਮਿਲਿਆ ਹੈ ਅਸੀਂ ਉਸ ਚੀਜ਼ ਦੀ ਆਸ ਕਰਦੇ ਹਾਂ ਸਾਨੂੰ ਕਿਸੇ ਅਹੁਦਿਆਂ ਦੀ ਭੁੱਖ ਨਹੀਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਇਹ ਕੁਝ ਗਲਤ ਫੈਸਲੇ ਜਿਹੜੇ ਹੋ ਰਹੇ ਨੇ ਉਹ ਨਾ ਹੋਣ ਅਤੇ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਬੈਠੀਆਂ ਨੇ ਇੱਕ ਸਮਾਂ ਆਇਆ ਸੀ ਜਦੋਂ ਸਾਡੇ ਸਿੰਘ ਬੇਦਾਵਾ ਦੇ ਕੇ ਗਏ ਸੀ ਅਤੇ ਅੱਜ ਅਸੀਂ ਮੈਂ ਸਮਝਦੀ ਹਾਂ ਕਿ ਸਾਡੀਆਂ ਬੀਬੀਆਂ ਅੱਜ ਮਾਈ ਭਾਗੋ ਦੇ ਰੂਪ ਦੇ ਵਿੱਚ ਪਾਰਟੀ 'ਚ ਜੇਕਰ ਕੋਈ ਸਿਧਾਂਤਾਂ ਨੂੰ ਕੋਈ ਬੇਦਾਵਾ ਦੇ ਰਿਹਾ ਤਾਂ ਅਸੀਂ ਉਸ ਚੀਜ਼ ਦੀ ਅਸੀਂ ਪਹਿਰੇਦਾਰੀ ਕਰਾਂਗੇ ਉਹਨਾਂ ਸਿਧਾਂਤਾਂ ਦੀ ਉਸ ਵਿਚਾਰਧਾਰਾ ਦੀ ਅਸੀਂ ਅੱਜ ਪਾਰਟੀ ਨੂੰ ਬਚਾਉਣ ਵਾਸਤੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇੱਥੇ ਬੈਠੇ ਹਾਂ ਕਿਉਂਕਿ ਪਾਰਟੀ ਸਾਡੀ ਮਾਂ ਹੈ ਅਤੇ ਅਸੀਂ ਜੇ ਕਈਆਂ ਨੂੰ ਕਈ ਵੀਰ ਭੁਲੇਖੇ ਵੀ ਪਾ ਰਹੇ ਨੇ ਕਿ ਅਸੀਂ ਪਾਰਟੀ ਛੱਡ ਕੇ ਜਾ ਰਹੇ ਹਾਂ ਬਿਲਕੁਲ ਨਹੀਂ ਪਾਰਟੀ ਜਿਨ੍ਹਾਂ ਨੇ ਛੱਡਣੀ ਹੈ ਛੱਡ ਕੇ ਜਾ ਚੁੱਕੇ ਨੇ ਅੱਜ ਜਾਣ ਪਰ ਸਾਡੀ ਪਾਰਟੀ ਹੈ ਅਸੀਂ ਆਪਣੀ ਪਾਰਟੀ ਵਾਸਤੇ ਮਰ ਮਿਟਣ ਨੂੰ ਤਿਆਰ ਹਾਂ ਅਤੇ ਇਹ ਜਜ਼ਬਾ ਸਾਡੇ 'ਚ ਰਹੂਗਾ ਅਤੇ ਹੁਣ ਮੈਂ ਤੁਹਾਨੂੰ ਪੜ੍ਹ ਕੇ ਮੈਂ ਸੁਣਾ ਦਿੰਦੀ ਹਾਂ ਜੋ ਚਿੱਠੀ ਅਸੀਂ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਨੂੰ ਲਿਖੀ ਹੈ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਮੂਹ ਇਸਤਰੀ ਅਕਾਲੀ ਦਲ ਦੀਆਂ ਅਹੁਦੇਦਾਰ ਆਪ ਜੀ ਦੇ ਨਾਲ ਪਾਰਟੀ ਹਿੱਤ ਵਿੱਚ ਵਿਚਾਰ ਸਾਂਝੇ ਕਰ ਰਹੀਆਂ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ ਜਿਸ ਦੀ ਸਥਾਪਨਾ ਸਾਡੇ ਪੁਰਖਿਆਂ ਨੇ ਕਰੜੇ ਸੰਘਰਸ਼ ਅਤੇ ਸ਼ਹਾਦਤਾਂ ਦੇ ਕੇ ਕੀਤੀ ਸੀ ਇਹ ਮਰਜੀਵੜਿਆਂ ਦੀ ਪਾਰਟੀ ਹੈ ਇੱਕ ਵਿਚਾਰਧਾਰਾ ਨੂੰ ਪ੍ਰਣਾਈ ਹੋਈ ਪਾਰਟੀ ਹੈ ਇਤਿਹਾਸ ਗਵਾਹ ਹੈ ਕਿ ਇੱਕ ਸਮਾਂ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਰੀਆਂ ਵਿਛਾਉਣ ਅਤੇ ਪਾਣੀ ਪਿਲਾਉਣ ਦੀ ਸੇਵਾ ਕਰਦੇ ਕਰਦੇ ਪਾਰਟੀ ਹਾਈਕਮਾਂਡ ਦੀਆਂ ਨਜ਼ਰਾਂ ਵਿੱਚ ਚੜ੍ਹ ਕੇ ਅਹੁਦੇਦਾਰੀਆਂ ਦੇ ਹੱਕਦਾਰ ਬਣਦੇ ਸੀ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਵਿੱਚ ਲੰਮਾ ਸਮਾਂ ਵਿਚਰਨ ਤੋਂ ਬਾਅਦ ਕੋਈ ਵਿਅਕਤੀ ਟਕਸਾਲੀ ਅਕਾਲੀ ਅਖਵਾਉਣ ਦਾ ਮਾਣ ਪ੍ਰਾਪਤ ਕਰਦਾ ਸੀ ਸ਼੍ਰੋਮਣੀ ਅਕਾਲੀ ਦਲ ਇੱਕ ਘੱਟ ਗਿਣਤੀ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਹੋਣ ਕਰਕੇ ਚਾਰ ਚਫੇਰੇ ਤੋਂ ਵਿਰੋਧੀ ਤਾਕਤਾਂ ਦੇ ਨਿਸ਼ਾਨੇ 'ਤੇ ਰਹਿੰਦਾ ਹੈ ਇਸ ਕਾਰਨ ਪਾਰਟੀ ਵਰਕਰਾਂ ਅਤੇ ਅਹੁਦੇਦਾਰਾਂ ਦਾ ਪਾਰਟੀ ਦੇ ਇਤਿਹਾਸ ਨੀਤੀਆਂ ਅਤੇ ਵਿਚਾਰਧਾਰਾ ਦਾ ਪ੍ਰਪੱਕ ਜਾਣੂ ਹੋਣਾ ਅਤਿ ਜ਼ਰੂਰੀ ਹੈ ਤਾਂ ਜੋ ਚਫੇਰਿਓਂ ਹੁੰਦੇ ਸਾਜ਼ਿਸ਼ੀ ਹਮਲਿਆਂ ਦਾ ਅਕਾਲੀ ਦਲ ਦੀ ਮਰਿਆਦਾ ਵਿੱਚ ਰਹਿ ਕੇ ਦ੍ਰਿੜਤਾ ਨਾਲ ਦਲੀਲ ਸਹਿਤ ਜਵਾਬ ਦੇ ਸਕੇ ਪਾਰਟੀ ਵਿੱਚ ਨਵੇਂ ਬੰਦੇ ਸ਼ਾਮਲ ਹੋਣ ਸਵਾਗਤਯੋਗ ਹੈ ਪਰ ਉਹ ਕਤਾਰ ਵਿੱਚ ਪਿੱਛੇ ਲੱਗਣ ਆਪਣੀ ਯੋਗਤਾ ਸਾਬਤ ਕਰਨ ਅਤੇ ਅੱਗੇ ਆਉਣ ਪਰ ਹੁਣ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਸ ਤੋਂ ਉਲਟ ਹੋ ਰਿਹਾ ਹੈ ਮੌਕਾ ਪ੍ਰਸਤ ਲੋਕ ਕੁਝ ਲੋਕਾਂ ਦੀ ਚਾਪਲੂਸੀ ਕਰਕੇ ਟਕਸਾਲੀ ਵਰਕਰਾਂ ਨੂੰ ਪਿੱਛੇ ਧੱਕ ਕੇ ਮੋਰਲੀ ਕਤਾਰ ਵਿੱਚ ਆ ਲੱਗਦੇ ਹਨ ਅਤੇ ਟਕਸਾਲੀ ਵਰਕਰਾਂ ਦੀ ਸਾਲਾਂ ਤੋਂ ਕੀਤੀ ਪਾਰਟੀ ਦੀ ਸੇਵਾ ਨੂੰ ਮਿੱਟੀ ਵਿੱਚ ਰੋਲ ਦਿੰਦੇ ਹਨ ਅੱਜ ਜਦੋਂ ਪਾਰਟੀ ਸਭ ਤੋਂ ਨਾਜ਼ੁਕ ਹਾਲਤ ਵਿੱਚ ਲੰਘ ਰਹੀ ਹੈ ਉਸ ਵਕਤ ਟਕਸਾਲੀ ਵਰਕਰਾਂ ਨੂੰ ਇਸ ਤਰ੍ਹਾਂ ਦੀਆਂ ਕਾਰਵਾਈਆਂ ਉਤਸ਼ਾਹਹੀਣ ਕਰ ਰਹੀਆਂ ਹਨ ਜੇਕਰ ਮਿਹਨਤ ਦਾ ਮੁੱਲ ਇਹ ਪੈਣਾ ਤਾਂ ਕੋਈ ਪਾਰਟੀ ਵਾਸਤੇ ਮਰ ਮਿਟਣ ਦਾ ਜਜ਼ਬਾ ਕਿਵੇਂ ਰੱਖ ਸਕਦਾ ਹੈ ਪ੍ਰਧਾਨ ਜੀ ਜਿਸ ਢੰਗ ਤਰੀਕੇ ਨਾਲ ਆਪ ਜੀ ਵੱਲੋਂ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਨੂੰ ਜਿਸ ਦਾ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਦੂਰ ਨੇੜੇ ਦਾ ਵੀ ਕੋਈ ਸੰਬੰਧ ਨਹੀਂ ਇਸਤਰੀ ਅਕਾਲੀ ਦਲ 'ਤੇ ਥੋਪਿਆ ਗਿਆ ਹੈ ਬਹੁਤ ਮੰਦਭਾਗਾ ਹੈ ਅਫਸੋਸ ਜਿਹੜੀ ਬੀਬੀ ਆਪਣੀਆਂ ਸਾਥਣਾਂ ਸਮੇਤ ਸਾਡੇ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਨਫ਼ਰਤ ਭਰੇ ਅੰਦਾਜ਼ ਵਿੱਚ ਬਾਬਰ ਅਤੇ ਬੇਈਮਾਨ ਕਹਿ ਕੇ ਸੰਬੋਧਨ ਕਰਦੀ ਰਹੀ ਹੋਏ ਉਹ ਬੀਬੀ ਸ਼੍ਰੋਮਣੀ ਅਕਾਲੀ ਦਲ ਦੇ ਅਹਿਮ ਹਿੱਸਾ ਇਸਤਰੀ ਅਕਾਲੀ ਦਲ ਦੀ ਅਗਵਾਈ ਇਮਾਨਦਾਰੀ ਨਾਲ ਕਿਵੇਂ ਕਰ ਸਕਦੀ ਹੈ ਇਹ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਪਾਰਟੀ ਵੱਲੋਂ ਅਜਿਹੀਆਂ ਗਲਤੀਆਂ ਕੀਤੀਆਂ ਗਈਆਂ ਸਨ ਜਿਨ੍ਹਾਂ ਨਾਲ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ ਸਭ ਤੋਂ ਬੁਰੀ ਗੱਲ ਇਹ ਹੋਈ ਕਿ ਜਿਹੜੀਆਂ ਟਕਸਾਲੀ ਪਰਿਵਾਰਾਂ ਨਾਲ ਸੰਬੰਧਿਤ ਅਕਾਲੀ ਬੀਬੀਆਂ ਦਹਾਕਿਆਂ ਤੋਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਦੀਆਂ ਰਹੀਆਂ ਪਾਰਟੀ ਦੇ ਹਰ ਹੁਕਮ 'ਤੇ ਇਮਾਨਦਾਰੀ ਤਨਦੇਹੀ ਨਾਲ ਪਹਿਰਾ ਦਿੱਤਾ
ਉਹਨਾਂ ਬੀਬੀਆਂ ਨੂੰ ਇਸ ਮਹੱਤਵਪੂਰਨ ਫੈਸਲੇ ਕਰਨ ਵੇਲੇ ਜਾਣ ਬੁੱਝ ਕੇ ਅੱਖੋਂ ਪਰੋਖੇ ਕੀਤਾ ਗਿਆ। ਅਕਾਲੀ ਬੀਬੀਆਂ ਮਹਿਸੂਸ ਕਰਦੀਆਂ ਹਨ ਕਿ ਆਪ ਜੀ ਦੇ ਇਸ ਫੈਸਲੇ ਨਾਲ ਪਾਰਟੀ ਮਜ਼ਬੂਤ ਨਹੀਂ ਬਲਕਿ ਕਮਜ਼ੋਰ ਹੋਵੇਗੀ। ਸਾਰੀਆਂ ਅਕਾਲੀ ਬੀਬੀਆਂ ਆਪ ਜੀ ਦੇ ਇਸ ਫੈਸਲੇ ਨਾਲ ਅਪਮਾਨਿਤ ਮਹਿਸੂਸ ਕਰਦੀਆਂ ਹਨ ਅਤੇ ਇਸ ਫੈਸਲੇ ਨੂੰ ਅਸੀਂ ਮੁੱਢੋਂ ਰੱਦ ਕਰਦੇ ਹਾਂ। ਇਸ ਲਈ ਅਸੀਂ ਸਾਰੀਆਂ ਨਿਮਨ ਲਿਖਤ ਅਕਾਲੀ ਬੀਬੀਆਂ ਇਸਤਰੀ ਅਕਾਲੀ ਦਲ ਦੀ ਮੈਂਬਰੀ ਤੋਂ ਸਮੂਹਿਕ ਤੌਰ 'ਤੇ ਅਸਤੀਫਾ ਦਿੰਦੀਆਂ ਹਾਂ। ਨਾਲ ਹੀ ਆਪ ਜੀ ਨੂੰ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ। ਇਸ ਨੂੰ ਮਜ਼ਬੂਤ ਬਣਾਉਣ ਲਈ ਇਮਾਨਦਾਰੀ, ਲਗਨ, ਤਿਆਗ, ਭਾਵਨਾ ਅਤੇ ਨਿਸ਼ਕਾਮਤਾ ਨਾਲ ਮਾਈ ਭਾਗੋ ਦੀਆਂ ਵਾਰਸਵਾਨ ਇੱਕ ਆਮ ਵਰਕਰ ਦੇ ਰੂਪ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਰਹਾਂਗੀਆਂ ਅਤੇ ਪਾਰਟੀ ਆਪਣੇ ਸ਼ਾਨਾਂ ਮਤੇ ਸਿਧਾਂਤਾਂ ਅਤੇ ਅਮੀਰ ਵਿਚਾਰਧਾਰਾ ਨੂੰ ਬੇਦਾਵਾ ਨਾ ਦੇ ਸਕੇ ਇਸ ਗੱਲ ਦੀ ਪਹਿਰੇਦਾਰੀ ਕਰਨਗੀਆਂ। ਸਤਿਕਾਰ ਸਹਿਤ ਇਹ ਚਿੱਠੀ ਹੈ ਜਿਹੜੀ ਅਸੀਂ ਪ੍ਰਧਾਨ ਜੀ ਸਾਹਿਬ ਤੱਕ ਪੁੱਛਦੀ ਕਰਾਂਗੇ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਉਮੀਦ ਰੱਖਦੇ ਹਾਂ ਕਿ ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਪ੍ਰਧਾਨ ਸਾਹਿਬ ਜੋ ਵੀ ਸਾਡੇ ਤੋਂ ਸਾਡੇ ਜ਼ਿੰਮੇ ਕੋਈ ਜ਼ਿੰਮੇਵਾਰੀਆਂ ਲਾਣਗੇ। ਇੱਕ ਵਰਕਰ ਦੇ ਤੌਰ 'ਤੇ ਅਸੀਂ ਸਾਰੀਆਂ ਇਹ ਅਹਿਦ ਕਰਕੇ ਬੀਬੀਆਂ ਸਾਰੀਆਂ ਚੱਲੀਆਂ ਕਿ ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਹੀ ਕੰਮ ਕਰਾਂਗੇ। ਬੀਬੀ ਜੀ, ਇੱਕ ਸਵਾਲ ਇਹ ਹੈ ਕਿ ਜੇ ਪਾਰਟੀ ਨੇ ਸਾਰੇ ਪਿੰਡ ਭੰਗ ਕੀਤੇ ਹੋਏ ਨੇ ਅਤੇ ਇਸਤਰੀ ਲੀਗ ਦੀ ਪ੍ਰਧਾਨ ਕਿਸ ਤਰੀਕੇ ਨਾਲ ਲੱਗੀ ਹੈ ਕਿ ਉਹਦੇ ਲਈ ਕੋਈ ਪ੍ਰੋਸੈਸ ਪੂਰਾ ਅਪਣਾਇਆ ਗਿਆ ਹੈ ਕਿ ਤੁਹਾਨੂੰ ਲੱਗਦਾ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਿਧਾਂਤ ਨੇ ਉਹਨੂੰ ਫੋਲੋ ਕੀਤਾ ਗਿਆ ਜਾਂ ਫਿਰ ਅੱਖੋਂ ਪਰੋਖੇ ਕੀਤੇ ਗਏ? ਨਹੀਂ, ਮੈਂ ਉਹੀ ਆਪਾਂ ਲਿਖਿਆ ਕਿ ਅੱਖੋਂ ਪਰੋਖੇ ਹੋਈਆਂ ਚੀਜ਼ਾਂ। ਬਾਕੀ ਜਿਹੜੀ ਕਿਵੇਂ ਲੱਗਿਆ ਪ੍ਰਧਾਨ ਵਿੰਗ ਭੰਗ ਨੇ, ਇਹਦਾ ਜਵਾਬ ਤਾਂ ਮੇਰੇ ਖਿਆਲ ਅਸੀਂ ਨਾ ਦੇਈਏ, ਸਾਨੂੰ ਪ੍ਰਧਾਨ ਸਾਹਿਬ ਹੀ, ਤੁਸੀਂ ਇਹ ਸਵਾਲ ਉਹਨਾਂ ਨੂੰ ਹੀ ਕੀਤਾ ਜਾਵੇ ਮੇਰੇ ਖਿਆਲ 'ਚ। ਦੇਖੋ, ਮੈਂ ਮਤਲਬ ਇਹ ਸਵਾਲ ਦਾ ਜਵਾਬ ਮੈਂ ਪਹਿਲਾਂ ਹੀ ਦੇ ਚੁੱਕੀ ਹਾਂ ਵੀ ਸਾਨੂੰ ਮਹਿਸੂਸ ਹੋਇਆ ਅਤੇ ਹੋ ਸਕਦਾ ਸੀ ਕਿਤੇ ਗਲਤ ਵੀ ਹੋਈਏ ਤਾਂ ਪ੍ਰਧਾਨ ਸਾਹਿਬ ਸਾਨੂੰ ਬੁਲਾ ਕੇ ਗੱਲ ਕਰਨਗੇ ਤਾਂ ਉਦੋਂ ਇਹ ਗਿਲੇ ਸ਼ਿਕਵੇ ਨੇ ਸਾਰੇ ਉਹਨਾਂ ਨਾਲ ਦੂਰ ਆਪਾਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਆ ਔਰ ਇਸ ਪਾਰਟੀ ਲਈ ਅਸੀਂ ਜਿੱਦਾਂ ਲਾਈ ਆ ਸਾਡੇ ਪੁਰਖਿਆਂ ਦੀ ਇਹ ਮਿਹਨਤ ਦੀ ਖੂਨ ਨਾਲ ਸਿੰਜੀ ਹੋਈ ਪਾਰਟੀ ਆ, ਸ਼ਹਾਦਤਾਂ ਦਿੱਤੀਆਂ ਨੇ ਔਰ ਇਸ ਇਹਨਾਂ ਨੇ ਜਿਹੜਾ ਕੁਐਸਚਨ ਪੁੱਛਿਆ ਸਿਧਾਂਤਕ ਤੌਰ 'ਤੇ ਅਸੀਂ ਕੁਛ ਗੱਲਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਜਿਹਦੇ ਕਰਕੇ ਅਸੀਂ ਬਹੁਤ ਵੱਡਾ ਨੁਕਸਾਨ ਝੱਲਿਆ ਔਰ ਮੈਂ ਸੋਚਦੀ ਹਾਂ ਕਿ ਅਸੀਂ ਬੀਬੀਆਂ ਸਾਰੀਆਂ ਇਹ ਚਾਹੁੰਦੀਆਂ ਕਿ ਜਿਸ ਤਰ੍ਹਾਂ ਪਹਿਲਾਂ ਸਿਧਾਂਤਾਂ 'ਤੇ ਪਹਿਰਾ ਦੇ ਕੇ ਹਰ ਇੱਕ ਦੀ ਜਿਹੜੀ ਚੋਣ ਕੀਤੀ ਜਾਂਦੀ ਸੀ ਇਸ ਤਰ੍ਹਾਂ ਹੀ ਕੀਤੀ ਜਾਵੇ ਤਾਂ ਕਿ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ। ਸਾਡੇ ਸਾਰਿਆਂ ਦੀ ਇਹੀ ਖਾਹਿਸ਼ ਆ ਅਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੇਨ ਹੈਗਾ ਉਹਦੇ ਮੈਂਬਰਾਂ, ਸ਼੍ਰੋਮਣੀ ਅਕਾਲੀ ਦਲ ਕਿਸੇ ਇੱਕ ਦੀ ਪਾਰਟੀ ਨਹੀਂ, ਸਾਡੀ ਸਾਰਿਆਂ ਦੀ ਪਾਰਟੀ ਆ ਔਰ ਪਾਰਟੀ ਲਈ ਅਸੀਂ ਦਿਨ ਰਾਤ ਮਿਹਨਤ ਕਰਦੇ ਰਹਾਂਗੇ ਔਰ ਪਾਰਟੀ ਲਈ ਸਾਡੀ ਵਫਾਦਾਰੀ ਹਮੇਸ਼ਾ ਕਾਇਮ ਰਹੇਗੀ। ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਕਹਿ ਰਹੇ ਨੇ ਕਿ ਤੁਹਾਡੀ ਬੈਕ ਤੇ ਬੀਬੀ ਜਗੀਰ ਕੌਰ ਹੈ ਤੇ ਉਹ ਪਾਰਟੀ ਨੂੰ ਤੋੜਨਾ ਚਾਹੁੰਦੇ ਨੇ, ਤੁਹਾਨੂੰ ਭੜਕਾ ਰਹੇ ਨੇ ਤੇ ਤਾਂ ਇਹ ਮੀਟਿੰਗਾਂ ਦਾ ਦੌਰ ਜਿਹੜਾ ਚੱਲ ਰਿਹਾ ਤੇ ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਲੱਗਣ ਨਹੀਂ? ਉਸ ਦਾ ਮੈਂ ਦਿੰਦੀ ਹਾਂ ਤੁਹਾਨੂੰ ਇਸ ਚੀਜ਼ ਦੇ, ਜੇ ਬੀਬੀ ਜਗੀਰ ਕੌਰ ਜੀ ਦਾ ਪਿੱਛੇ ਸਾਡੇ ਹੁੰਦਾ ਤੇ ਜਿਸ ਨੂੰ ਉਹਨਾਂ ਨੇ ਛੱਡਿਆ ਸੀਗਾ, ਇਹ ਬੀਬੀਆਂ ਫਿਰ ਉਦੋਂ ਛੱਡ ਕੇ ਜਾਂਦੀਆਂ, ਅਸੀਂ ਫਿਰ ਵੀ ਪਾਰਟੀ ਦੇ ਨਾਲ ਖੜੇ ਰਹੇ। ਪਰ ਆਹ ਜਿਹੜੀ ਚੀਜ਼ ਹੋਈ ਨਾ, ਸਿਧਾਂਤਿਕ ਤੌਰ 'ਤੇ ਪਾਰਟੀ ਨੂੰ ਕਮਜ਼ੋਰ ਹੋ ਰਹੀ ਹੈ। ਜਦੋਂ ਪਾਰਟੀ ਕਮਜ਼ੋਰ ਹੋ ਰਹੀ, ਜਿਸ ਪਾਰਟੀ ਨੂੰ ਜਿਵੇਂ ਆਪਣੇ ਭੈਣ ਲਾਂਡਾ ਜੀ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਅਸੀਂ ਸਿਰ ਤੋੜ ਮਿਹਨਤ ਕੀਤੀ, ਕਿਸ ਤਰ੍ਹਾਂ ਸਾਡੇ ਬਜ਼ੁਰਗਾਂ ਤੋਂ ਚੱਲਦੀ ਆ ਰਹੀ ਪਾਰਟੀ ਨੂੰ, ਆਪਾਂ ਥੱਲੇ ਨਿਗਾਰ ਵੱਲ ਦੇਖਦੇ ਨਹੀਂ ਜਾ ਸਕਦੇ। ਹੁਣ ਤੁਸੀਂ ਪਿਛਲੀਆਂ ਇਲੈਕਸ਼ਨਸ ਦੇਖ ਲਓ, ਕਿੰਨੀਆਂ ਇਲੈਕਸ਼ਨਸ ਆਈਆਂ, ਕਿੰਨੀਆਂ ਇਲੈਕਸ਼ਨਸ ਤੋਂ ਇੱਕ ਤੋਂ ਬਾਅਦ ਦੂਜੇ ਬਾਅਦ ਤੀਜੀ ਚੌਥੀ ਕਿੱਥੇ ਤੱਕ ਵਾ ਪਹੁੰਚ ਗਏ। ਹੁਣ ਆਹ ਜਿਹੜਾ ਸਟੈਪ ਸੀਗਾ ਨਾ, ਇਹ ਬਿਲਕੁਲ ਹੀ ਬਹੁਤ ਹੀ ਗਿਰਾਵਟ ਵੱਲ ਲੈ ਕੇ ਜਾਣ ਵਾਲਾ ਸੀ ਪਾਰਟੀ ਦੀ। ਤਾਂ ਅਸੀਂ ਮਜਬੂਰ ਹੋ ਕੇ ਪਾਰਟੀ ਨੂੰ ਜਸਟ ਟੂ ਸਟਰੈਂਥਨ ਆਰ ਪਾਰਟੀ ਅਸੀਂ ਇੱਕ ਮੀਟਿੰਗ ਰੱਖੀ ਹੈ ਕਿ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਦੱਸੀਏ ਪ੍ਰਧਾਨ ਜੀ ਨੂੰ ਕਿ ਪ੍ਰਧਾਨ ਜੀ ਇਹ ਫੈਸਲੇ ਬਹੁਤੇ ਸਾਡੇ ਪਾਰਟੀ ਦੇ ਚੜ੍ਹਦੀ ਕਲਾ ਵਾਲੇ ਨਹੀਂ ਹੈ। ਜੇਕਰ ਇਸ ਤੋਂ ਬਾਅਦ ਵੀ ਪ੍ਰਧਾਨ ਜੀ ਵੱਲੋਂ ਕੋਈ ਫੈਸਲਾ ਨਹੀਂ ਕੀਤਾ ਜਾਂਦਾ ਫਿਰ ਕੀ ਰਹੇਗਾ? ਨਹੀਂ, ਨੈਚੁਰਲੀ ਪਾਰਟੀ ਤੋਂ ਤਾਂ ਪਾਰਟੀ ਦੇਖੋ ਕਿਸੇ ਦੇ ਉਹ, ਅਸੀਂ ਜਿਵੇਂ ਕਿਹਾ ਕਿ ਪਾਰਟੀ ਸਾਡੀ ਮਾਂ ਹੈ, ਅਸੀਂ ਫੈਸਲੇ ਠੀਕ ਗਲਤ ਹੋਣਗੇ, ਸਾਨੂੰ ਕੁਛ ਫੈਸਲੇ ਮਨਜ਼ੂਰ ਹੋਣਗੇ ਕਿ ਨਹੀਂ, ਪਰ ਪਾਰਟੀ ਸਾਡੀ ਮਾਂ ਹੈ, ਉੱਥੇ ਅਸੀਂ ਰਹਾਂਗੇ। ਹਾਂ, ਅਸੀਂ ਆਪਣੀ ਗੱਲ ਜਿਵੇਂ ਅੱਜ ਕੀਤੀ ਆ, ਅਸੀਂ ਪੰਜਾਬ 'ਚ ਵੀ ਅਸੀਂ ਹੜ੍ਹਾਂ ਦੇ ਹਾਲਾਤ ਨੇ, ਸਾਡੀਆਂ ਬੀਬੀਆਂ ਕਾਫੀ ਆ ਵੀ ਨਹੀਂ ਸਕੀਆਂ। ਆਉਣ ਵਾਲੇ ਸਮੇਂ 'ਚ ਅਸੀਂ ਇੱਕ ਮੁਹਿੰਮ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜ਼ੋਨ ਲੈਵਲ 'ਤੇ ਕਿ ਜਿਹੜੀਆਂ ਬੀਬੀਆਂ ਨੇ ਉਹ ਡੀਮੋਰਲਾਈਜ਼ ਹੋ ਗਏ, ਇਹ ਜਿਹੜਾ ਫੈਸਲਾ ਹੋਇਆ ਇਹ ਪਾਰਟੀ ਨੂੰ, ਪਾਰਟੀ ਖਾਸ ਕਰਕੇ ਵਰਕਰ ਜਿਹੜੀਆਂ ਸਾਡੀਆਂ ਅਹੁਦੇਦਾਰ ਬੀਬੀਆਂ ਨੇ ਉਹ ਡੀਮੋਰਲਾਈਜ਼ ਹੋਈਆਂ ਨੇ, ਉਹਨਾਂ ਨੂੰ ਅਸੀਂ ਬੂਸਟ ਅਪ ਕਰਾਂਗੇ ਕਿ ਪਾਰਟੀ ਵਾਸਤੇ ਅਸੀਂ ਕੰਮ ਕਰਦੇ ਰਹਿਣਾ।
कर लेन दा चंगी गल है, करना चाहिए। इस वेले हड़ां दी स्थिति आ, पंजाब बड़ी वड्डी समस्या नाल जूझण डिया। सब तो पहला असी उस पासे ध्यान देना चाहांगे। ये तो इमीजिएटली सानू इस करके मीटिंग करनी पैगी क्योंकि उन्होंने साढ़े प्रधान साहब ने जिहड़ा फैसला लिया सी ओह सानू लगा कि साढ़े मुताबिक साढ़े सिद्धांतां दे मुताबिक नहीं है। पर हुण असी साडा फर्ज बनता सारिआं दा, जो बिपता पई होवे घर च असी उस नूं सुलझाउण की कोशिश करांगे। असी सारियां उत्थे सेवा करांगियां।